ਸਨੈਪ ਹੱਥ ਆ ਦੇਖਿਆ ਹੁਣ ਮੈਂ ਤਾਂ ਇੱਕ ਵਾਰੀ ਪਹਿਲਾਂ ਵੀ ਗਈ ਆ ਮਨੂ ਵੀ ਰਹਿ ਕੇ ਨੀਲੇ ਆ ਉਹ ਜੇ ਕਾਰ ਟੈਪ ਕਰਨਾ ਪਤਾ ਨਹੀਂ ਇਹਦੀ ਤਾਂ ਲੋੜ ਹੀ ਨਹੀਂ ਪੈਣੀ ਮੇਰੀ ਨਹੀਂ ਨਹੀਂ ਇੱਥੇ ਆਪਾਂ ਜੇ ਪੇ ਕਰਨਾ ਫੇਰ ਆ ਮੇਰੇ ਵੀ ਸੈਨ ਆਪਾਂ ਤਾਂ ਦੇਣਾ already pay ਪੈਣਾ ਆਵੇ ਕਰਤਾ। ਗੁੱਡੀ ਸੈਨ ਦਾ ਦੇਣਾ ਪੈਣਾ ਉਹਨਾਂ ਨੇ ਖੋਲਣਾ ਹੀ ਹੈ ਬਾਹਰੋਂ ਇਹ ਤਾਂ ਇੱਧਰ ਚਾਚਾ ਉਹ ਹਾਂ ਗੈਸ ਪ੍ਰੋਸੀਡ Leave it. ਓਕੇ ਇਹ ਨਾ ਬਸ ਖੋਲ ਜਾਣੀ ਬਸ ਦੱਸ ਚਾਚੇ ਨੂੰ ਐਵੇਂ ਸਮਝ ਗੋ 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 ਗੋਬਿੰਦਾ ਗੋ ਚਲਾ ਰੇ ਉਹ ਦੇਖੋ ਆਪਣੀ ਕਾਰ ਹੋ ਗਈ ਸੈਂਟਰ ਵਾਲੀ ਇਹ ਸਾਰੇ ਸਟ੍ਰੀਟ ਸਟਾਪ ਐਟ ਰੈਡ ਲਾਈਨ ਸਟਾਪ ਐਟ ਰੈਡ ਲਾਈਨ ਸਬਸਕ੍ਰਾਈਬ किया जाए ਆਪਣੀ ਗੱਡੀ ਆਪੇ ਤੁਰੀ ਜਾਂਦੀ ਹੈ ਨਾ ਆਪੇ ਸਾਡੇ ਤੇ ਜਾਂਦੀ ਹੈ ਸਟਾਪ ਐਟ ਦ ਰੈਡ ਲਾਈਨ ਕਰ ਦਿਓ ਸਟਾਪ ਤੁਸੀਂ ਰੈਡ ਲਾਈਨ ਓਕੇ ਰੈਡ ਲਾਈਨ ਤੇ ਬਸ ਸਟਾਪ ਅੱਛਾ ਮੈਂ ਪਹਿਲਾਂ ਹੀ ਕਰਤੀ ਸਟਾਪ ਕਰ ਦੋ ਇਹ ਟਣੀ ਹੁਣ ਕੀ ਓਕੇ ਉਹਦੇ ਸੁਲਤਾਨ ਸੁਲਤਾਨ ਇੱਧਰ ਮੂਹਰੇ ਦੇਖ ਉਹ ਦੇਖ ਸੁਲਤਾਨ ਕਾਰ ਵਾਸ਼ ਹੁੰਦੀ ਆਪਾਂ ਇਦਾਂ ਬਣਾ ਦਈਏ ਡਾਲਰ ਪੈ ਗਏ ਟੈਕਸ ਪਾ ਕੇ $13 ਪਾਵਾਂ ਹਾਂ ਨਾਲੇ ਆਪਣੇ ਆਪ ਹੀ ਦੇਖ ਲਾ ਹੋਈ ਜਾਣਾ ਵਾਸ਼ ਹਨਾ ਲੋਕਾਂ ਦੀਆਂ ਗੱਡੀਆਂ ਧੋਣੇ ਆ ਆਪਦੀ ਗੱਡੀ ਬਾਹਰੋਂ ਧੋਣੇ ਆਹੋ ਸੁਲਤਾਨ ਉਹਦੇ ਪਾਸ ਬਣਦਾ ਵਾ $150 ਦਾ ਸਿਆਲੇ ਸਿਆਲ ਲੈ ਲੈਣੇ ਨਾਲ ਚਲੋ ਜੀ ਸ਼ੈਂਪੂ ਪੈ ਗਿਆ ਅੰਦਰ ਵੀ ਜਿਵੇਂ ਕਿਤੇ ਨਜ਼ਾਰਾ ਹੁੰਦਾ ਹੈ ਨਾ ਸੁਲਤਾਨ ਡਰ ਗਿਆ ਵਾਸ਼ ਹੁੰਦੀ ਪਈ ਆ ਕਾਰ ਆਪਣੀ ਇਹ ਬਣਾਉਣਾ ਵਾ ਕਹਿ ਲਗਦੀ ਜਾ ਕੇ ਸਾਰਾ ਨੇ ਸ਼ੈਂਪੂ ਪਾਇਆ ਹੀ ਨਹੀਂ ਚੰਗੀ ਤਰ੍ਹਾਂ ਸ਼ੈਂਪੂ ਨਹੀਂ ਪਾਇਆ ਸ਼ੈਂਪੂ ਘੱਟ ਪਾਇਆ ਹਨਾ ਡਰਦਾ ਤੇ ਸੁਲਤਾਨ ਦੇ ਕੋਲ ਆ ਗਿਆ ਜਮਈ ਕੀ ਹੋ ਗਿਆ ਭਾਈ ਪਰ ਸੁਲਤਾਨ ਪਹੁੰਚਿਆ ਸੁਲਤਾਨ ਦੇ ਕੋਲ ਆ ਗਿਆ ਇੱਕ ਹੋਰ ਆ ਗਿਆ ਸੁਲਤਾਨ ਵੱਲ ਲੈ ਬਹੁਤ ਆਉਂਦੇ ਆ ਪਾਣੀ ਪੈ ਗਿਆ ਉਹਨੇ ਦੇਖ ਸਾਫ ਸਾਫ ਹੋ ਗਿਆ ਵਾਸ਼ ਹੋ ਗਿਆ ਬਰਸ਼ ਤਾਂ ਵੱਜ ਗਏ ਸੋਪ ਘੱਟ